ਇਹ 21 ਸਾਲਾ ਨੌਜਵਾਨ ਜਿਸਨੇ ਨਿੱਕੀ ਉਮਰੇ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ ਤੇ ਵੱਖ-ਵੱਖ ਜ਼ਿਲ੍ਹਿਆਂ ਤੇ ਸਟੇਟਸ ਤੋਂ ਬਾਡੀ ਬਿਲਡਰ ਦੇ ਮੁਕਾਬਲਿਆਂ 'ਚ ਜਿੱਤ ਕੇ ਆਪਣੇ ਮਾਤਾ ਪਿਤਾ ਤੇ ਪਿੰਡ ਦਾ ਨਾਮ ਰੋਸ਼ਨ ਕੀਤਾ। ਇਸ ਨੌਜਵਾਨ ਦਾ ਨਾਮ ਹੈ ਕੇਸ਼ਵ, ਜੋ ਗੁਰਦਾਸਪੁਰ ਦੇ ਪਿੰਡ ਧਾਲੀਵਾਲ ਦਾ ਵਾਸੀ ਹੈ। ਕੇਸ਼ਵ ਹਿਮਾਚਲ ਉਨੇ ਵਿੱਚ ਯੂਨੀਅਰ ਬਾਡੀ ਬਿਲਡਰ ਚੈਂਪੀਅਨਸ਼ਿਪ ਦੇ ਵਿੱਚ ਪਹਿਲਾ ਸਥਾਨ ਤੇ ਸੀਨੀਅਰ ਬਾਡੀ ਬਿਲਡਰ ਚੈਂਪੀਅਨਸ਼ਿਪ ਦੇ ਵਿੱਚ ਦੂਜਾ ਸਥਾਨ ਹਾਸਲ ਕਰਕੇ ਧਾਲੀਵਾਲ ਪਹੁੰਚਿਆ, ਜਿਸ ਦਾ ਪਿੰਡ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ ਤੇ ਉਸਨੇ ਦੱਸਿਆ ਕਿ ਵੱਖ-ਵੱਖ ਸਟੇਟਸ ਤੋਂ ਨੌਜਵਾਨ ਇਸ ਚੈਂਪੀਅਨਸ਼ਿਪ ਦੇ ਵਿੱਚ ਪਹੁੰਚੇ ਸਨ, ਜਿਨ੍ਹਾਂ ਵਿੱਚੋਂ ਪਹਿਲਾ ਤੇ ਦੂਜਾ ਸਥਾਨ ਉਸਨੇ ਹਾਸਲ ਕੀਤਾ। ਕੇਸ਼ਵ ਦਾ ਕਹਿਣਾ ਹੈ ਕਿ ਉਹ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ। ਪਿਤਾ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਨੇ। ਗਰੀਬ ਪਰਿਵਾਰ ਨਾਲ ਸੰਬੰਧਿਤ ਹੋਣ ਕਾਰਨ ਉਸਨੂੰ ਸਰਕਾਰ ਵੱਲੋਂ ਕੋਈ ਮਦਦ ਤੇ ਸਹੂਲਤ ਨਹੀਂ ਮਿਲੀ। ਉਹਨਾਂ ਨੇ ਆਖਿਆ ਕਿ ਜੇਕਰ ਸਰਕਾਰ ਮੇਰੀ ਮਦਦ ਕਰੇ ਤਾਂ ਮੈਂ ਆਪਣੇ ਦੇਸ਼ ਦਾ ਨਾਮ ਵੀ ਰੋਸ਼ਨ ਕਰਾਂ। ਇਸ ਮੌਕੇ ਜਿਮ ਦੇ ਮਾਲਕ ਅਤੇ ਸਾਬਕਾ ਸਰਪੰਚ ਗੁਰਦੇਵ ਸਿੰਘ ਕਲੇਰ ਕਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਆਖਿਆ ਕਿ ਕੇਸ਼ਵ ਨੇ ਬਹੁਤ ਮਿਹਨਤ ਕੀਤੀ ਹੈ ਤੇ ਵੱਖ-ਵੱਖ ਜ਼ਿਲ੍ਹਿਆਂ ਤੇ ਸਟੇਟਸ ਤੋਂ ਜਿੱਤ ਕੇ ਧਾਲੀਵਾਲ ਪਿੰਡ ਦਾ ਨਾਮ ਰੋਸ਼ਨ ਕੀਤਾ ਤੇ ਪੰਜਾਬ ਦਾ ਨਾਮ ਵੀ ਰੋਸ਼ਨ ਕੀਤਾ। ਸਰਕਾਰ ਨੂੰ ਵੀ ਮਿਹਨਤੀ ਨੌਜਵਾਨ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਨੌਜਵਾਨ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਭਾਅ ਜੀ, ਮੇਰਾ ਨਾਮ ਕੇਸ਼ਵ ਹੈ ਜੀ। ਮੈਂ ਹਿਮਾਚਲ ਬੋਦਰ ਉਨੇਲਾ ਦੇ ਦਿਆਂ ਕੰਪਟੀਸ਼ਨ ਦੇ ਬੋਡੀ ਬਿਲਡਿੰਗ ਦਾ, ਅਤੇ ਉੱਥੋਂ ਮੇਰੀ ਫਸਟ ਪਲੇਸ ਆਈ ਆ, ਇਹ 'ਚੋਂ ਸੈਕਿੰਡ ਆਈ ਆ, ਇਹ 'ਚੋਂ ਸ਼ੋ ਮੈਚ ਆਇਆ ਸੀ। ਮੈਨੂੰ ਭਾਅ ਜੀ 6 ਸਾਲ 3 ਮਹੀਨੇ ਹੋਏ ਜੀ। ਮੈਂ ਭਾਅ ਜੀ ਆਹੀ ਲਾਈਫ ਟਾਈਮ ਜਿਮ 'ਚ ਇਹੀ ਜਿਮ 'ਚ ਟ੍ਰੇਨਰ ਹਾਂ ਜੀ, ਅਤੇ ਇਹੀ ਜਿਮ ਦਾ ਨਾਮ ਬਣਾਉਣਾ ਹੋਰ ਭਾਅ ਜੀ ਅੱਗੇ। ਹਿਮਾਚਲ ਭਾਅ ਜੀ ਹਿਮਾਚਲ ਸੰਤੋਦਰ ਉਨੇ ਕੋਲ ਗਿਆ ਸੀ ਭਾਜੀ। ਮੇਰੇ ਵੇਟ 'ਚ 65-70 ਦੇ ਵਿੱਚ 15, ਉਹਨਾਂ ਵਿੱਚੋਂ ਮੈਂ ਸੈਕਿੰਡ 'ਤੇ ਆਇਆ ਸੀ, ਅਤੇ ਜਿਹੜਾ ਮਿਸਟਰ ਜਿਮ ਵੱਲੋਂ ਆਇਆ ਸੀ ਉਹ 'ਚੋਂ ਮੈਂ 65-70 ਜੇ ਲਿਆ, 'ਚ ਮੈਂ ਫਸਟ 'ਚ ਆਇਆ ਸੀ, ਅਤੇ ਜਿਹੜਾ ਸ਼ੋਅ ਮੈਚ ਹੋਇਆ ਸੀ ਉਹ 'ਚੋਂ ਮੈਂ ਥਰਡ ਆਇਆ ਸੀ। ਨਹੀਂ ਭਾਜੀ। ਮੇਰਾ ਨਾਮ ਗੁਰਦੇਵ ਸਿੰਘ ਆ, ਮੈਂ ਸਾਬਕਾ ਸਰਪੰਚ ਪਿੰਡ ਕਲੇਰ ਕਲਾਂ ਤੋਂ ਹਾਂ, ਇਹ ਲਾਈਫ ਟਾਈਮ ਫਿਟਨੈਸ ਜਿਮ ਦਾ ਮਾਲਕ ਹੈ। ਬਹੁਤ ਵਧੀਆ ਗੱਲ ਆ ਜੀ, ਇਹ ਮੁੰਡਾ ਬਹੁਤ ਮਿਹਨਤੀ ਆ, ਤੇ ਇਹ ਜਿਮ ਦੇ ਵਿੱਚ ਟ੍ਰੇਨਰ ਵੀ ਆ ਮੇਰੇ ਕੋਲ, ਤੇ ਆਪ ਵੀ ਬਾਡੀ ਬਿਲਡਿੰਗ ਕਰਦਾ। ਇਹ ਬਹੁਤ ਮਤਲਬ ਖੁਸ਼ੀ ਵਾਲੀ ਗੱਲ ਹੁੰਦੀ ਹੈ ਇੱਕ ਜਿਮ ਮਾਲਕ ਨੂੰ, ਜਿਹੜੇ ਇਹੋ ਜਿਹੇ ਬੱਚੇ ਅੱਗੇ ਨਿਕਲ ਕੇ ਜਿਮ ਦਾ ਵੀ ਨਾਂ ਰੋਸ਼ਨ ਕਰਦੇ ਤੇ ਆਪਣੇ ਮਾਂ ਪਿਓ ਦਾ ਵੀ ਨਾਂ ਰੋਸ਼ਨ ਕਰਦੇ ਤੇ ਪੰਜਾਬ ਦਾ ਵੀ ਨਾਂ ਰੋਸ਼ਨ ਕਰਦੇ। ਇਹ ਹਿਮਾਚਲ ਖੇਡ ਕੇ ਆਇਆ ਜੀ, ਉਨੇ ਦੇ ਕੋਲ ਸੀਗਾ, ਤੇ ਇੱਕ 'ਚੋਂ ਇਹ ਫਸਟ ਪੁਜੀਸ਼ਨ ਲੈ ਕੇ ਆ, ਇੱਕ 'ਚੋਂ ਸੈਕਿੰਡ ਲੈ ਗਿਆ, ਤੇ ਇੱਕ 'ਚੋਂ ਥਰਡ ਲੈ ਗਿਆ। ਨਸ਼ਾ ਕਰਦੇ ਦੇਖੋ ਜੀ, ਬਹੁਤ ਵਧੀਆ ਇਹੋ ਜਿਹੇ ਨੌਜਵਾਨ ਜਿਹੜੇ ਆ ਹੋਰਨਾਂ ਦਾ ਵੀ ਮਾਰਗਦਰਸ਼ਕ ਬਣਦੇ ਨੇ ਇਹੋ ਜਿਹੇ ਨੌਜਵਾਨ ਜਿਹੜੇ ਆ। ਵੇਖੋ 6 ਸਾਲ ਦੀ ਮਿਹਨਤ ਆ ਮੁੰਡੇ ਦੇ ਸਰੀਰ ਬਣਾਇਆ, ਬਹੁਤ ਸੋਹਣਾ, ਕੋਈ ਨਸ਼ਾ ਨਹੀਂ, ਕੋਈ ਇਹਨੂੰ ਮਤਲਬ ਇੱਕ ਪੈਸੇ ਦਾ ਵੀ ਇਹਨੇ ਕੋਈ ਕੀ ਕਹਿੰਦੇ ਉਹਨੂੰ ਕੋਈ ਗਲਤ ਚੀਜ਼ ਨਹੀਂ ਇਸਤੇਮਾਲ ਕੀਤੀ, ਸਿਰਫ ਮਿਹਨਤ ਨਾਲ ਤੇ ਦੇਸੀ ਖੁਰਾਕ ਨਾਲ ਹੀ ਇਹ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ। ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਮੇਰੇ ਵੀਰ ਨਸ਼ੇ ਦੇ ਵਿੱਚ ਡੁੱਬੇ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਆ, ਉਹਨਾਂ ਨੂੰ ਵੀ ਇਹੀ ਅਪੀਲ ਆ ਕਿ ਨਸ਼ਿਆਂ ਨੂੰ ਤਿਆਗ ਕੇ ਜਿਮ ਨਾਲ ਜੁੜੋ, ਗਰਾਊਂਡ ਨਾਲ ਜੁੜੋ, ਤਾਂ ਕਿ ਤੁਹਾਡਾ ਭਵਿੱਖ, ਤੁਹਾਡੇ ਮਾਂ ਪਿਓ ਦਾ ਜਿਹੜਾ ਵਾ ਜੀਵਨ ਸਖਾਲਾ ਹੋ ਸਕੇ।